और छोले दाला वगैरह लिख लो। यार दाला ही नहीं तो लिया अजे हूँ तो ओ चल वादे में तो थौ हुंदा वा, कोई ना लिख दो, गुड़ देख लो गुड़ ले आओ 5 किलो लिख लो लिख लो। प्रीति का फोन। हेलो शशिका भाभी। सत श्रीकाल जी। और किदा, ठीक ठाक हो? हाँ जी ठीक है ठीक है। हाँ जी वीरा ठीक है? ठीक है वीरा भी ठीक है। की कर दे सी? बस कुछ नहीं बैठे हिसाब किताब जहा लिखते सीगे पौधे पत्तियां। हाँ जी भाभी मैं तो फोन किया सी भी इस बार मैं तो रखड़ियां ते आ नहीं होना है। क्यों नहीं आ होना, की गल होगी? हाँ जी हम थोन पता तो है, हम घर भी औखा वा, सारे काम करता, इन्हों भी छुट्टी नहीं मिलती हैगी, फिर पिछे रोटी राटी का भी औखा हो जाता वा। हाँ जी कोई ना, मैं भेज दूंगी रखड़ियाँ, कोरियर कर दूंगी। हाँ जी तुम वीरे नूं दे दिओ। चल ठीक है फिर भेज दी रखड़ी। और वीरा कित्थे आ? हाँ कोल ही बैठा वीरा तेरा। अच्छा जी करा दो गल वीरे नूं। आ कर ला गल कर ला। ठीक है दिया रखड़ी बारे कहती है भी कहती बन नहीं आ सकती मैं। अच्छा हेलो। हेलो सत श्रीकाल वीरे। हाँ सत श्रीकाल, की हाल चाल? ठीक है तुम सुनाओ ठीक ठाक? ठीक है वीरे इस बार आ नहीं होना है मेरे तो, क्यों? तुम्हें पता ही वीरे घर औखा वा, हूँ काम करता भी इन्हों छुट्टी नहीं मिलती हैगी। अच्छा तो कोई ना मैं रखड़ियाँ भेज दूंगी, तुम बन लियो। चल कोई ना फिर तू भेज दी कोई गल नहीं। हाँ जी हाँ जी ओके ठीक है। चल ठीक ठीक है ओके सत श्रीकाल। वही मैं तो आना ना रखड़ी दे, मैं कोरियर कर दूंगी। चल जिदा की मर्जी फिर, नहीं ठीक लगता होना टाइम पर भी नहीं होना। पता ही उन्होंने डंगर डुंगर भी है इन्ने यार। हाँ सही गल तो घर वाले काम भी इदा का वा, वो तो छुट्टी नहीं होंगी कोई। एवं लोग कहते हैं पुलिस की भर्ती देंगे, पुलिस वाले काम इदा ही छोटे छोटे औखे होंगे। सही गल। चल हाँ मैंने हूँ दिखा के की गुड़ 5 किलो लिख लिया। बस बहुत आ, बाकी दालों दूला तुम क्या बहुत है तो लिखने नहीं। हाँ बहुत है इन्हें। चल ठीक है चल मैं जाके आया मैं लाइक। धिया फोन करके भाभी ने रखनी पहुंची कि नहीं पहुंची? हेलो सत श्रीकाल भाभी जी। सत श्रीकाल। रखड़ी पहुंच गई? नहीं रखड़ी तो नहीं पहुंची। पहुंची नहीं हाले? नहीं नहीं रखड़ी तो आई नहीं। मैंने तो 2 दिन हो गए भेजी नू। हाँ जी कोरियर करती सी, रखड़ी तो आई नहीं। चलो कोई गल नहीं फिर मैं पूछ लिया, फिर कोरियर वाले पूछ दिया। हाँ जी पता कर दी। हाँ ठीक है ठीक है ओके। अज पुछदी हाँ भाभी फोन करके आई रखड़ी कि नहीं। हेलो। हेलो हाँ जी सत श्रीकाल भाभी जी। सत श्रीकाल ठीक है? हाँ जी ठीक है। पहुंच गई रखड़ी? नहीं हाले भी नहीं पहुंची। कोरियर वाले नु फोन करके पूछ लेना सी। हाँ जी मैं किता सी, ओदा फोन लग्या नहीं कोरियर वाले दा। अच्छा जी इन्ने दिन तो लगते नहीं है पहुंचन नु। चलो कोई गल नहीं फिर मैं ही आनी हूँ हम। चल ठीक है आ जा फिर। हाँ जी ठीक है ठीक है ठीक है ठीक है ओके। यार गर्मी की नहीं है? बहुत गर्मी आ गई। तुसी आहो ठीक ही आया वा? कुछ नहीं है मैं दी डिजाइन जो देख दी सी मैं। अच्छा बढ़िया यार किधर हो गया? भी हो गया
ਉਹ ਨਾ ਮੈਨੂੰ ਫੋਨ ਆਇਆ ਸੀ ਪ੍ਰੀਤੀ ਦਾ। ਅੱਛਾ ਕੀ ਕਹਿੰਦੀ ਸੀ? ਉਹਨੇ ਰੱਖੜੀ ਭੇਜੀ ਹੋਣੀ ਆ, ਉਹ ਹਾਲੇ ਤੱਕ ਮਿਲੀ ਨਹੀਂ ਹੈਗੀ ਆਪਾਂ ਦਾ, 4-5 ਦਿਨ ਹੋ ਗਏ। ਅੱਛਾ 4-5 ਦਿਨ ਪਹਿਲਾਂ ਹੀ ਭੇਜੀ? ਹਾਂ, ਮੈਂ ਕਿਹਾ ਵੀ ਆਈ ਨਹੀਂ ਰੱਖੜੀ ਹਾਲੇ, ਫਿਰ ਮੈਂ ਕਿਹਾ ਵੀ ਚੱਲ, ਉਹ ਕਹਿੰਦੀ ਵੀ ਮੈਂ ਹੀ ਆ ਜਾਂਦੀ, ਮੈਂ ਕਿਹਾ ਚੱਲ ਠੀਕ ਆ ਜਾ ਕੇ। ਹਾਂ ਚੱਲ ਵਧੀਆ ਕੀਤਾ, ਨਾਲੇ ਕਾਫੀ ਟਾਈਮ ਹੋ ਗਿਆ ਆਈ ਵੀ ਨਹੀਂ, ਉਹ ਮਿਲ ਜੂਗੀ ਨਾਲੇ, ਹਨਾ। ਹਾਂ ਵੈਸੇ ਘਰ ਦੀ ਪ੍ਰੋਬਲਮ ਕਰਕੇ ਚੱਲ ਨਹੀਂ ਆ ਹੁੰਦਾ, ਪਰ ਚੱਲ ਇਹੋ ਜਿਹੇ ਦਿਨ ਤਿਉਹਾਰ 'ਤੇ ਤਾਂ ਆਈ ਜਾਣਾ ਚਾਹੀਦਾ, ਔਖਾ ਸੌਖਾ ਟਾਈਮ ਕੱਢ ਜਾਣਾ ਚਾਹੀਦਾ। ਚੱਲ ਕੋਈ ਨਹੀਂ, ਠੀਕ ਆ। ਮੈਨੂੰ ਖਾਣ ਹੋਣ ਲਿਆ ਦੇ, ਮੈਨੂੰ ਯਾਰ ਭੁੱਖ ਲੱਗੀ ਹੈ। ਮਰਜ਼ੀ ਦਿਖਾ ਲਓ। ਅੰਦਰ ਹੀ ਆ ਗਈ। ਛੁੱਟੀ ਨੀ ਮਿਲਦੀ ਹੈਗੀ ਇੱਕ, ਫਿਰ ਮੈਨੂੰ ਆਉਣਾ ਔਖਾ ਹੋ ਜਾਂਦਾ, ਮੈਂ ਤਾਂ ਰੱਖੜੀਆਂ ਭੇਜੀਆਂ ਨੀ ਸੀਗੀਆਂ, ਪਹੁੰਚੀਆਂ ਨੀ ਹੈਗੀਆਂ। ਫਿਰ ਜਦੋਂ ਦੀ ਮੰਮੀ ਪੂਰੀ ਹੋਈ ਹੈ ਫਿਰ ਮੇਰਾ ਆਉਣ ਨੂੰ ਦਿਲ ਹੀ ਨੀ ਕਰਦਾ। ਕਿੰਨੇ ਸਾਲ ਛੋਟੀ ਆ ਨਾਲੇ, ਤੂੰ ਤਾਂ ਸਾਨੂੰ ਬੱਚਿਆਂ ਵਰਗੀ ਆ ਸਾਡੀ। ਏਦਾਂ ਕਿਉਂ ਸੋਚ ਲਿਆ ਤੂੰ ਵੀ ਮੰਮੀ ਹੈ ਨੀ ਤਾਂ ਫਿਰ ਮੈਨੂੰ ਇੰਨਾ ਜਾਣ ਦੀ ਲੋੜ ਨੀ ਹੈਗੀ? ਜ਼ਰੂਰੀ ਨੀ ਹੁੰਦਾ ਹੈਗਾ ਕਿ ਮਾਵਾਂ ਦੇ ਨਾਲ ਹੀ ਪੇਕੇ ਹੁੰਦੇ ਨੇ, ਜੇ ਭਰਾ ਭਰਜਾਈ ਚੰਗੇ ਹੋਣ ਨਾ ਤਾਂ ਉਹਨਾਂ ਦੇ ਨਾਲ ਵੀ ਪੇਕੇ ਹੁੰਦੇ ਨੇ। ਮਾਂ ਬਾਪ ਤਾਂ ਮਰ ਜਾਂਦੇ ਨੇ, ਮਾਂ ਬਾਪ ਤੋਂ ਬਾਅਦ ਭਰਾ ਭਰਜਾਈ ਹੀ ਹੁੰਦੇ ਨੇ, ਜਿਨ੍ਹਾਂ ਦੇ ਨਾਲ ਆਪਾਂ ਸਾਰੀ ਉਮਰ ਵਰਤਣਾ ਹੁੰਦਾ, ਉਹੀ ਮੇਨ ਹੁੰਦੇ ਨੇ। ਜੇ ਭਰਾ ਭਰਜਾਈ ਆਪਣੇ ਤੈਨੂੰ ਬੱਚਿਆਂ ਵਾਂਗੂ ਸਮਝਦੇ ਨੇ ਨਾ ਤਾਂ ਉਹਨਾਂ ਨੂੰ ਪਿਆਰ ਕਰੋ। ਗੱਲ ਪੱਕੀ ਆ ਕੁੜੀ, ਤੂੰ ਐਵੇਂ ਸੋਚ ਕੇ ਬੈਠੀ ਆ ਇਹਦਾਂ ਦੀਆਂ ਗੱਲਾਂ, ਸਮਝੀ? ਅਜੇ ਹੀ ਜਿਉਂਦੇ ਹਾਂ, ਸਾਡੇ ਨਾਲ ਮਿਲਣਾ ਵਰਤਣਾ ਤਾਂ ਠੀਕ ਆ ਵੀ, ਕਦੇ ਤੂੰ ਇਹ ਸੋਚ ਕੇ ਬੈਠੀ ਹੋਵੇਂ ਕਦੇ ਮਾਂ ਮਰ ਗਈ ਬਸ ਹੁਣ ਜਾਣਾ ਹੀ ਨੀਗਾ, ਤੇ ਕਿਹਦਾ ਵਾ ਘਰ ਪਰਿਵਾਰ? ਜੇ ਅਸੀਂ ਬੈਠੇ ਹਾਂ ਤਾਂ ਸਾਨੂੰ ਤੇਰੀ ਲੋੜ ਆ, ਅਸੀਂ ਤੇਰੇ ਨਾਲ ਹੀ ਵਰਤਣਾ, ਹੋਰ ਕਿਹਦੇ ਨਾਲ ਵਰਤਣਾ ਸੀ? ਮੈਨੂੰ ਨਹੀਂ ਸੀ ਪਤਾ ਭਾਬੀ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਦੋਨੇ ਜਾਣੇ, ਮੈਂ ਤਾਂ ਕੁਛ ਹੋਰ ਹੀ ਸੋਚ ਕੇ ਬੈਠੀ ਹੋਈ ਸੀ ਵੀ ਮੰਮੀ ਹੈ ਨਹੀਂ ਕਿ ਮੈਂ ਨਹੀਂ ਜਾਣਾ ਹੈ। ਨਾ ਬੱਚੇ ਇੱਦਾਂ ਨਹੀਂ ਸੋਚਦੇ, ਮੇਰਾ ਦਿਲ ਜਿੱਤ ਲਿਆ ਭਾਬੀ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਮੈਨੂੰ। ਮਾਂ ਬਾਪ ਕਿਸੇ ਦੇ ਵੀ ਸਾਰੀ ਉਮਰੇ ਨਹੀਂ ਬੈਠੇ ਰਹਿੰਦੇ, ਭੈਣ ਭਰਾਵਾਂ ਨਾਲ ਹੀ ਦੁੱਖ ਸੁੱਖ ਸਾਂਝੇ ਕਰਨੇ ਹੁੰਦੇ ਨੇ, ਮਿਲਣਾ ਵਰਤਣਾ ਭੈਣ ਭਰਾਵਾਂ ਦਾ ਹੀ ਹੁੰਦਾ ਹੈ, ਹੋਰ ਕਿਹੜੇ ਰਿਸ਼ਤੇ ਹੁੰਦੇ ਨੇ? ਭੈਣ ਭਰਾਵਾਂ ਦੇ ਰਿਸ਼ਤੇ ਹੁੰਦੇ ਨੇ, ਇਹ ਕਦੇ ਵੱਖ ਨਹੀਂ ਹੁੰਦੇ, ਅਤੇ ਨਾਲੇ ਨੌਹਾਂ ਨਾਲ ਕਦੇ ਮਾਸ ਨਹੀਂ ਛੁੱਟਦਾ। ਕਦੀ ਇੱਦਾਂ ਦਾ ਮਨ 'ਚ ਵੀ ਨਾ ਲੈ ਕੇ ਆਈ ਕਿ ਮੇਰੀ ਮਾਂ ਹੈ ਨਹੀਂ ਉੱਥੇ ਅਤੇ ਫਿਰ ਮੈਨੂੰ ਉੱਥੇ ਜਾਣ ਦੀ ਲੋੜ ਨਹੀਂ। ਸੱਚੀ ਭਾਬੀ ਅੱਜ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਤਾਂ ਕੁਛ ਹੋਰ ਹੀ ਸੋਚੀ ਬੈਠੀ ਸੀਗੀ, ਅੱਜ ਮੈਨੂੰ ਭਰਜਾਈ ਦੇ ਰੂਪ ਵਿੱਚ ਮਾਂ ਮਿਲੀ। ਚੱਲ ਬਹਿ ਜਾਓ, ਹੁਣ ਇਮੋਸ਼ਨਲੀ ਬਹਿ ਜਾਓ, ਕੋਈ ਗੱਲ ਨਹੀਂ। ਇਹ ਚੀਜ਼ਾਂ ਦੇਖੋ ਹਮੇਸ਼ਾ ਹੀ ਨਾ ਭਾਬੀਆਂ ਜਿਹੜੀਆਂ ਹੁੰਦੀਆਂ ਉਹ ਮਾਵਾਂ ਹੀ ਹੁੰਦੀਆਂ ਨੇ, ਬੰਦੇ ਨੂੰ ਸਮਝਣਾ ਚਾਹੀਦਾ ਵਾ। ਐਵੇਂ ਲੋਕਾਂ ਨੇ ਨਣਦ ਭਰਜਾਈ ਦਾ ਰਿਸ਼ਤਾ ਬਦਨਾਮ ਕੀਤਾ ਵਾ, ਬੰਦਾ ਦਿਲੋਂ ਨਿਭਾਵੇ ਤਾਂ ਨਿਭ ਜਾਂਦਾ ਹਮੇਸ਼ਾ। ਚਲੋ ਹੁਣ ਰੱਖੜੀ ਬੰਨ ਲਓ। ਮੈਨੂੰ ਇੱਕ ਗੱਲ ਹੋਰ ਚੇਤੇ ਆ ਕੀ, ਰੱਖੜੀ ਤਾਂ ਮੈਨੂੰ ਪ੍ਰੀਤੀ ਪਹਿਲਾਂ ਹੀ ਮਿਲ ਗਈ ਸੀ ਤੇਰੀ। ਪਹਿਲਾਂ ਹੀ ਮਿਲ ਗਈ ਸੀ ਮਤਲਬ? ਮੈਂ ਜਾਣ ਕੇ ਨਹੀਂ ਦੱਸਿਆ, ਮੈਂ ਕਿਹਾ ਮੇਰਾ ਮਿਲਣ ਦਾ ਬਹੁਤ ਮਨ ਕਰਦਾ, ਨਾਲੇ ਤੈਨੂੰ ਬਹੁਤ ਦੇਰ ਹੋ ਗਈ ਸੀ ਘਰੇ ਆਇਆ ਨੂੰ। ਅੱਛਾ, ਮੈਂ ਕਿਹਾ ਚੱਲ ਨਾਲੇ ਮਿਲ ਜਾਓਗੇ, ਨਾਲੇ ਰੱਖੜੀ ਬੰਨ ਦੂੰਗਾ। ਇਹ ਤਾਂ ਤੁਸੀਂ ਭਾਬੀ ਫਿਰ ਬਹੁਤ ਚੰਗਾ ਕੀਤਾ ਏਦਾਂ ਕੁਛ ਕਰਕੇ, ਅੱਜ ਮੈਨੂੰ ਪਤਾ ਲੱਗ ਗਿਆ ਤੁਸੀਂ ਕਿੰਨਾ ਜ਼ਿਆਦਾ ਮੈਨੂੰ ਪਿਆਰ ਕਰਦੇ ਹੋ। ਮੈਨੂੰ ਨਹੀਂ ਦੱਸਿਆ ਨਹੀਂ ਗੱਲ, ਮੈਨੂੰ ਤਾਂ ਹੁਣ ਪਤਾ ਲੱਗ ਰਹੀ ਹੈ ਗੱਲ, ਇਹ ਮੈਨੂੰ ਨਹੀਂ ਸੀ ਪਤਾ ਵੀ ਇਹ ਏਦਾਂ ਕਰਦੀ ਆ, ਪਰ ਇਹਨੂੰ ਚੰਗਾ ਕੀਤਾ, ਬਹੁਤ ਚੰਗਾ ਕੀਤਾ, ਤੂੰ ਆ ਤਾਂ ਗਈ ਸਾਨੂੰ ਭੈਣ ਭਰਾਵਾਂ ਨੂੰ ਮਿਲਾਤਾ। ਮੈਂ ਖੁਦ ਚਾਹੁੰਦੀ ਸੀ ਵੀ ਤੁਸੀਂ ਆ ਕੇ ਖੁਦ ਰੱਖੜੀ ਬੰਨ ਕੇ ਜਾਣ। ਚਲੋ ਆ ਗਈ ਫਿਰ ਮੈਂ, ਰੱਖੜੀ ਬੰਨੋ ਫਿਰ ਫਟਾਫਟ। ਚਲ
ਆਲਾ ਫੜ ਕੁੜੀ ਜਿੰਨੇ ਪੈ ਚਾਹੀਦੇ ਲੈ ਲੈ ਨਹੀਂ ਨਹੀਂ ਵੀਰੇ ਉਹ ਲੈ ਲੈ ਕੁੜੀ ਜਿੰਨੇ ਪੈ ਚਾਹੀਦੇ ਆ ਨਹੀਂ ਨਹੀਂ ਵੀਰੇ ਮੈਂ ਪੈਸੇ ਨਾਲ ਨਹੀਂ ਮੈਂ ਭਰਾ ਨਾਲ ਵਰਤਣਾ ਕੀ ਬਾਤ ਆ ਚੱਲ ਠੀਕ ਆ ਭਾਈ ਜਾਂਦੇ ਵਸਦੀ ਰਹਿ ਲੱਭ ਤੇਰੀ ਲੰਮੀ ਉਮਰ ਕਰੇ ਭਾਗ ਲਾਵੇ ਘਰ ਚ ਹਮੇਸ਼ਾ ਖੁਸ਼ ਰੱਖੇ ਤੈਨੂੰ ਠੀਕ ਹੈ ਤੁਹਾਡਾ ਭਰਾ ਭੈਣ ਭਰਾਵਾਂ ਦਾ ਇਦਾਂ ਹੀ ਪਿਆਰ ਬਣਿਆ ਰਹੇ ਸਾਰਿਆਂ ਦਾ ਇਦਾਂ ਬਣਿਆ ਰਹੇ ਸਾਰੇ ਭੈਣ ਭਰਾਵਾਂ ਦਾ ਇਦਾਂ ਹੀ ਪਿਆਰ ਬਣਿਆ ਰਹੇ ਸਭ ਦੇ ਭੈਣ ਭਰਾਵਾਂ ਦਾ ਇਦਾਂ ਹੀ ਪਿਆਰ ਬਣਿਆ ਰਹੇ ਸਹੀ ਗੱਲ ਹੈ ਭਾਬੀ ਅੱਜ ਦੇ ਦਿਨ ਸਾਰੀਆਂ ਭੈਣਾਂ ਆਪਣੇ ਭਰਾਵਾਂ ਨਾਲ ਦੀ ਰੱਖਣੀਆਂ ਬੰਨਣ ਆਪਦੇ ਪੇਕੇ ਘਰ ਆਉਣ ਸਤਿ ਸ਼੍ਰੀ ਅਕਾਲ ਸਾਰਿਆਂ ਜੀ ਮੈਂ ਤੁਹਾਡਾ ਆਪਣਾ ਰਾਣਾ ਰਣਜੀਤ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਛੋਟਾ ਜਿਹਾ ਮੈਸੇਜ ਦੇਣ ਦੀ ਕਿ ਭੈਣ ਤੇ ਭਰਾ ਦਾ ਪਿਆਰ ਜ਼ਰੂਰੀ ਨਹੀਂ ਕਿ ਪੈਸੇ ਨਾਲ ਹੀ ਹੁੰਦਾ ਇੱਕ ਸੱਚਾ ਰਿਸ਼ਤਾ ਵਾ ਰੱਖਣੀ ਦਾ ਹੁਣ ਕਈ ਬੰਦੇ ਇਹ ਚੀਜ਼ ਨੂੰ ਮਨਾਉਂਦੇ ਆ ਮੰਨਦੇ ਆ ਜਾਂ ਨਹੀਂ ਮੰਨਦੇ ਪਰ ਅਸਲ ਦੇ ਵਿੱਚ ਅਸਲੀ ਪਿਆਰ ਭੈਣ ਭਾਈ ਦਾ ਹਮੇਸ਼ਾ ਬਣਿਆ ਰਹੂਗਾ ਅਤੇ ਦੂਜੇ ਨੰਬਰ 'ਤੇ ਨਣਦ ਅਤੇ ਭਰਜਾਈ ਨੂੰ ਹਮੇਸ਼ਾ ਪਿਆਰ ਬਣਾ ਕੇ ਰੱਖਣਾ ਚਾਹੀਦਾ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਮੈਂ ਤਾਂ ਨਹੀਂ ਜਾਣਾ ਉੱਥੇ ਕਿਉਂਕਿ ਉੱਥੇ ਮੇਰੀ ਮਾਂ ਹੈਗੀ ਪਰ ਉਹਦਾ ਭਰਾ ਤਾਂ ਹੈਗਾ ਨਾ ਉੱਥੇ ਸੋ ਇਹ ਚੀਜ਼ਾਂ ਨੂੰ ਜਿਹੜੀਆਂ ਲੱਗਦੀਆਂ ਆਪਾਂ ਨੂੰ ਗਲਤ ਗੱਲਾਂ ਉਹਨਾਂ ਨੂੰ ਹਮੇਸ਼ਾ ਭੁਲਾ ਦਿਓ ਅਤੇ ਆਪਣਾ ਰਿਸ਼ਤਾ ਹਮੇਸ਼ਾ ਬਰਕਰਾਰ ਰੱਖੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ